ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਹੈ ਮਨਵੀਨ ਤੇ ਸਵਾਗਤ ਹੈ ਤੁਹਾਡਾ ਸਾਡੇ ਚੈਨਲ 'ਚ। ਤੇ ਅੱਜ ਅਸੀਂ ਜੋ ਹੈ ਇੱਕ ਲੜੀ ਸ਼ੁਰੂ ਕਰਨ ਜਾ ਰਹੇ ਹਾਂ ਆਇਲਸ ਬਾਰੇ। ਤੇ ਇਹਦੇ ਵਿੱਚ ਹਰ ਰੋਜ਼ ਆਇਲਸ ਬਾਰੇ ਕਲਾਸਾਂ ਲਈਆਂ ਜਾਣਗੀਆਂ ਜੀ, ਤਾਂ ਜੋ ਤੁਹਾਡੀ ਸਾਰਿਆਂ ਦੀ ਮਦਦ ਹੋ ਸਕੇ ਕੁਛ ਆਇਲਸ 'ਚ ਵੱਧ ਬੈਂਡ ਲੈਣ 'ਚ, ਤੇ ਤੁਸੀਂ ਵੀ ਸਾਰੇ ਆਪਦਾ ਕੈਨੇਡਾ ਜਾਣ ਦਾ ਸੁਪਨਾ ਪੂਰਾ ਕਰ ਸਕੋ, ਠੀਕ ਹੈ ਨਾ। ਸੋ ਆਇਲਸ ਦੀ ਲੜੀ 'ਚ ਅੱਜ ਅਸੀਂ ਆਇਲਸ ਬਾਰੇ ਕੁਛ ਜਾਣਕਾਰੀ ਹਾਸਲ ਕਰਾਂਗੇ, ਜੋ ਮੁੱਢਲੀ ਜਾਣਕਾਰੀ ਹੈ, ਤਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਸਕੇ ਆਇਲਸ ਹੈ ਕੀ, ਅਸੀਂ ਕਿਉਂ ਦੇਣਾ ਆ, ਜਾਂ ਇਹਦੇ ਕਿੱਦਾਂ ਕਿੱਦਾਂ ਦੇਣਾ ਆ। ਸਾਰਾ ਕੁਝ ਅੱਜ ਮੈਂ ਆਇਲਸ ਬਾਰੇ ਤੁਹਾਨੂੰ ਇਹਦੇ ਵਿੱਚ ਦੱਸੂਗੀ। ਸੋ ਹੁਣ ਆਹ ਵੇਖੀਏ ਧਿਆਨ ਨਾਲ, ਇਹ ਧਿਆਨ 'ਚ ਲਿਖਿਆ ਆਈਲੈਟਸ ਹੈ ਨਾ। ਆਪਾਂ ਤਾਂ ਵੀ ਆਈਲੈਟਸ ਕਹਿੰਦੇ ਆ, ਜਦ ਤੱਕ ਕਹੀਏ ਨਾ ਸਵਾਦ ਨਹੀਂ ਆਉਂਦਾ, ਪਰ ਇਹ ਨਾ ਆਇਲਸ ਹੁੰਦਾ। ਮੈਂ ਤੁਹਾਨੂੰ ਇਹ ਤਾਂ ਦੱਸਣਾ ਚਾਹੁੰਦੀ ਆ ਕਿਉਂਕਿ ਇੱਥੇ ਜਿਹੜਾ ਟੀ ਆ ਇਹ ਸਾਇਲੈਂਟ ਆ ਤੇ ਇਹਨੂੰ ਆਇਲਸ ਕਹਿੰਦੇ ਆ। ਤਾਂ ਕਿ ਤੁਹਾਨੂੰ ਆਈਲੈਟਸ ਕਹਿਣਾ ਚੰਗਾ ਲੱਗਦਾ, ਬੇਸ਼ੱਕ ਕਹੋ ਜੀ, ਕੋਈ ਚੱਕਰ ਨਹੀਂ ਆ। ਪਰ ਜਦੋਂ ਤੁਸੀਂ ਕਿਤੇ ਕਿਸੇ ਪ੍ਰੋਫੈਸ਼ਨਲ ਨਾਲ ਗੱਲ ਕਰਨੀ ਆ ਹੈ ਨਾ, ਵੀ ਕੈਨੇਡਾ ਜਾਣਾ ਜਾਂ ਆਸਟ੍ਰੇਲੀਆ ਜਾਣ ਲਈ ਤਿਆਰੀ ਕਰਦੇ ਆ, ਤੇ ਜਾਂ ਫਿਰ ਜਦੋਂ ਆਪਣੀ ਆਇਲਸ ਦੀ ਸਪੀਕਿੰਗ ਦੇਣੀ ਆ, ਤਾਂ ਉੱਥੇ ਤੁਸੀਂ ਆਈਲੈਟਸ ਨਹੀਂ ਕਹਿਣਾ, ਅਗਰ ਲੋੜ ਪਵੇ ਆਇਲਸ ਕਹਿਣਾ, ਠੀਕ ਆ ਜੀ। ਤੇ ਹੁਣ ਆਇਲਸ ਹੈ ਜਿਹੜਾ, ਇਹਦੇ ਕੁਛ ਮਤਲਬ ਵੀ ਹੋਊਗਾ ਹੈ ਨਾ। ਆਇਲਸ ਦਾ ਜਿਹੜਾ ਆਈ ਆ, ਇਹਦਾ ਮਤਲਬ ਹੁੰਦਾ ਇੰਟਰਨੈਸ਼ਨਲ। ਇੰਟਰਨੈਸ਼ਨਲ ਤੇ ਈ ਦਾ ਮਤਲਬ ਇੰਗਲਿਸ਼, ਐਲ ਮਤਲਬ ਹੋ ਗਿਆ ਜੀ ਲੈਂਗੁਏਜ, ਟੀ ਮਤਲਬ ਟੈਸਟਿੰਗ, ਐਸ ਹੁੰਦਾ ਜੀ ਸਿਸਟਮ। ਤਾਂ ਆਇਲਟਸ ਦਾ ਪੂਰਾ ਮਤਲਬ ਕੀ ਆ? ਇੰਟਰਨੈਸ਼ਨਲ ਇੰਗਲਿਸ਼ ਲੈਂਗੁਏਜ ਟੈਸਟਿੰਗ ਸਿਸਟਮ। ਤਾਂ ਇਹਦੇ ਵਿੱਚ ਬੇਸਿਕਲੀ ਕੁਝ ਨਹੀਂ ਹੈ ਜੀ, ਇੱਕ ਢਾਂਚਾ ਬਣਾਇਆ ਹੋਇਆ ਜਿਹਦੇ ਵਿੱਚ ਉਹ ਤੁਹਾਡੀ ਅੰਗਰੇਜ਼ੀ ਨੂੰ ਟੈਸਟ ਕਰਦੇ ਆ ਵੀ ਤੁਹਾਨੂੰ ਕਿੰਨੀ ਕੁ ਅੰਗਰੇਜ਼ੀ ਆਉਂਦੀ ਆ, ਤੇ ਉਸ ਹਿਸਾਬ ਨਾਲ ਤੁਹਾਨੂੰ ਉਹ ਦਿੰਦਾ ਬੈਂਡ। ਹੁਣ ਇਹ ਢਾਂਚਾ ਬਣਾਇਆ ਕਿੰਨੇ ਹੋਇਆ? ਤੁਸੀਂ ਨਾਂ ਸੁਣਿਆ ਹੋਊਗਾ, ਕੈਂਬਰਿਜ ਯੂਨੀਵਰਸਿਟੀ। ਹਾਂਜੀ, ਕੈਂਬਰਿਜ ਯੂਨੀਵਰਸਿਟੀ ਇੱਕ ਬਹੁਤ ਹੀ ਮਸ਼ਹੂਰ ਯੂਨੀਵਰਸਿਟੀ ਆ ਲੰਡਨ ਦੀ, ਤੇ ਇਹਦਾ ਨਾਂ ਤਾਂ ਸਭ ਨੇ ਸੁਣਿਆ ਹੀ ਆ। ਤਾਂ ਕੈਂਬਰਿਜ ਯੂਨੀਵਰਸਿਟੀ ਨੇ ਇੱਕ ਢਾਂਚਾ ਤਿਆਰ ਕੀਤਾ ਆ ਜਿਹਦੇ ਵਿੱਚ ਨਾਲ ਉਹ ਪੂਰੀ ਦੁਨੀਆ 'ਚ ਇਹ ਟੈਸਟ ਲੈਂਦੇ ਆ ਆਇਲਸ ਦਾ। ਤੇ ਇਹਦੇ ਨਾਲ ਵੱਖ-ਵੱਖ ਜੋ ਲੋਕੀ ਨੇ ਉਹਨਾਂ ਦਾ ਆਇਲਸ ਦਾ ਲੈਵਲ ਚੈੱਕ ਕਰ ਲੈਂਦੇ ਆ ਵੀ ਕਿੰਨੀ ਕੁ ਆਉਂਦੀ ਆ ਤੁਹਾਨੂੰ ਅੰਗਰੇਜ਼ੀ, ਹੈ ਨਾ। ਹੁਣ ਆਇਲਸ ਦਾ ਢਾਂਚਾ ਜਿਹੜਾ ਇਹ ਤਾਂ ਕੈਂਬਰਿਜ ਯੂਨੀਵਰਸਿਟੀ ਬਣਾਇਆ, ਹੁਣ ਇਹਨੂੰ ਮੈਨੇਜ ਕੌਣ ਕਰਦਾ ਆ ਜੀ? ਉਹਨਾਂ ਲਈ ਮੈਨੇਜ ਕਰਦੇ ਆ ਆਈਡੀਪੀ ਅਤੇ ਹਾਂਜੀ ਜੀ ਬ੍ਰਿਟਿਸ਼ ਕਾਉਂਸਲ। ਹੁਣ ਬ੍ਰਿਟਿਸ਼ ਕਾਉਂਸਲ ਕੁਛ ਨਹੀਂ, ਬਸ ਇਹ ਦੋ ਚੀਜ਼ਾਂ ਜਿਹੜੀਆਂ ਕਿ ਇਹ ਆਰਗੇਨਾਈਜੇਸ਼ਨਸ ਕਹਿ ਲਓ ਜਿਹੜੀਆਂ ਮੈਨੇਜ ਕਰਦੀਆਂ ਨੇ ਆਇਲਸ ਨੂੰ। ਇਹ ਸਾਰੀ ਦੁਨੀਆ 'ਚ ਵੱਖ-ਵੱਖ ਦੇਸ਼ਾਂ 'ਚ ਆਇਲਟਸ ਦਾ ਜਿਹੜਾ ਟੈਸਟ ਆ ਉਹਦਾ ਪ੍ਰਬੰਧ ਕਰਦੀਆਂ ਨੇ, ਆਇਲਸ ਦਾ ਟੈਸਟ ਇਹ ਕਰਾਉਂਦੀਆਂ ਨੇ। ਤਾਂ ਇਹਨਾਂ ਨੂੰ ਅਸੀਂ ਜੀ ਪ੍ਰਬੰਧਕ ਕਹਿ ਸਕਦੇ ਹਾਂ। ਤਾਂ ਕੈਂਬਰਿਜ ਯੂਨੀਵਰਸਿਟੀ ਨੇ ਇੱਕ ਢਾਂਚਾ ਤਿਆਰ ਕਰਕੇ ਇਹਦਾ ਪ੍ਰਬੰਧਕ ਲਾਏ ਹੋਏ ਆ ਵੀ ਪੇਪਰ ਕਰਾਉਣ ਨੂੰ, ਠੀਕ ਆ। ਹੁਣ ਕਈ ਲੋਕੀ ਕਹਿ ਦਿੰਦੇ ਆ ਜੀ ਆਈਡੀਪੀ 'ਚ ਵੱਧ ਬੈਂਡ ਆਉਂਦੇ ਆ, ਕਈ ਕਹਿ ਦਿੰਦੇ ਆ ਜੀ ਬ੍ਰਿਟਿਸ਼ ਕਾਉਂਸਲ 'ਚ ਵੱਧ ਆਉਂਦੇ ਆ। ਦੋਹਾਂ 'ਚ ਫਰਕ ਕੀ ਆ? ਬੜੀਆਂ ਅਫਵਾਹਾਂ ਨੇ। ਤਾਂ ਜੀ ਕੁਛ ਨਹੀਂ ਆ, ਜਿਵੇਂ ਮੈਂ ਤੁਹਾਨੂੰ ਦੱਸਿਆ ਇਹ ਢਾਂਚਾ ਆ, ਤਾਂ ਦੋਹਾਂ ਦਾ ਇੱਕ ਹੀ ਕੰਮ ਆ ਜੀ, ਤੁਹਾਡਾ ਪੇਪਰ ਲੈਣਾ। ਇੱਕੋ ਤਰੀਕੇ ਨਾਲ ਇਹ ਚੈੱਕ ਕਰਦੇ ਆ, ਠੀਕ ਆ। ਤਾਂ ਇਦਾਂ ਦੀ ਕੋਈ ਗੱਲ ਨਹੀਂ, ਤੁਸੀਂ ਜਿਹਦੇ ਵਿੱਚ ਮਰਜ਼ੀ ਪੇਪਰ ਦੇ ਸਕਦੇ ਆ, ਤੇ ਇੱਕੋ ਜਿਹੀ ਫੀਸ ਆ ਇਹਨਾਂ ਦੀ, ਤੇ ਕੋਈ ਚੱਕਰ ਨਹੀਂ ਆ। ਬਸ ਇੰਨਾ ਕਿ ਜਿਹੜਾ ਆਈਡੀਪੀ ਆ ਉਹ ਆਸਟ੍ਰੇਲੀਆ ਦਾ ਆ, ਤਾਂ ਜਿਹੜਾ ਬ੍ਰਿਟਿਸ਼ ਕੋਲੰਬੀਆ ਆ ਉਹ ਹੈਗਾ ਜੀ ਇੰਗਲੈਂਡ, ਠੀਕ ਆ। ਤਾਂ ਪਰ ਇਹ ਦੋਹੇ ਵੱਖ-ਵੱਖ ਦੇਸ਼ਾਂ 'ਚ ਟੈਸਟ ਕੰਡਕਟ ਕਰਾਉਂਦੇ ਆ, ਕੋਈ ਫਰਕ ਨਹੀਂ ਆ ਦੋਹਾਂ 'ਚ, ਜਿਹਦੇ ਵਿੱਚ ਤੁਸੀਂ ਮਰਜ਼ੀ ਆਪਣਾ ਪੇਪਰ ਦੇ ਸਕਦੇ ਆ, ਠੀਕ ਹੈ ਜੀ। ਤਾਂ ਇਹ ਤਾਂ ਹੋ ਗਈ ਆਇਲਸ ਬਾਰੇ ਜਾਣਕਾਰੀ। ਅੱਛਾ, ਹੁਣ ਤੁਸੀਂ ਹੋਰ ਵੀ ਨਾਂ ਸੁਣੇ ਹੋਣਗੇ, ਹੈ ਨਾ, ਜਿੱਦਾਂ PTE, ਹੈ ਨਾ। ਹੋਰ ਕੀ ਸੁਣਿਆ ਜੀ? ਟੋਫਲ, ਹੈ ਨਾ, ਇੱਦਾਂ ਦੇ ਨਾਂ ਆਪਾਂ ਸੁਣਿਆ। ਤੇ ਹੁਣ ਇਹ ਕਾਹਦੇ ਲਈ ਆ, ਹੈ ਨਾ, ਬੜੇ ਲੋਕ ਇਹ ਵੀ ਕਰੀ ਜਾਂਦੀ ਆ। ਤੇ ਇਹ ਵੀ ਬਿਲਕੁਲ ਅੰਗਰੇਜ਼ੀ ਦਾ ਹੀ ਟੈਸਟ ਆ, ਇਹ ਵੀ ਆਇਲਸ ਵਰਗੇ ਹੋਰ ਟੈਸਟ ਹੈ ਜਿਹੜੇ ਤੁਹਾਡੀ ਅੰਗਰੇਜ਼ੀ ਟੈਸਟ ਕਰਦੇ ਆ, ਠੀਕ ਆ, ਤੇ ਲੈਵਲ ਵੇਖਦੇ ਆ ਉਹਦਾ। ਬਿਲਕੁਲ ਇਹਨਾਂ 'ਚ ਕੋਈ ਫਰਕ ਨਹੀਂ ਹੈ, ਵੱਖ-ਵੱਖ ਤਰੀਕਿਆਂ ਦੇ ਟੈਸਟ ਆ। ਅੱਛਾ, ਹੁਣ PTE ਵੀ ਆ, ਟੋਫਲ ਵੀ ਆ, ਪਰ ਸਾਰੇ ਤਾਂ ਆਇਲਸ ਹੀ ਕਰੀ ਜਾਂਦੇ ਆ। ਜਿਹਨੂੰ ਵੇਖੋ ਆਇਲਸ ਕਰਨ 'ਚ ਲਿਆ, ਮੈਂ ਵੀ ਕਰ ਲਈ, ਤੂੰ ਵੀ ਕਰ ਲਈ। ਹੁਣ ਚੱਕਰ ਕੀ ਆ ਅਸਲ 'ਚ? ਖਾਸ ਕਰ ਅਸੀਂ ਪੰਜਾਬੀਆਂ ਨੇ ਜ਼ਿਆਦਾਤਰ ਜਾਣਾ ਹੁੰਦਾ ਸੀ ਕੈਨੇਡਾ। ਤੇ ਕੈਨੇਡਾ ਕਿੱਦਾਂ ਆ ਵੀ ਮੋਸਟਲੀ ਜਿਹੜੀਆਂ ਯੂਨੀਵਰਸਿਟੀਆਂ ਨੇ, ਕਾਲਜ ਨੇ, ਉਹ ਸਾਰੇ ਆਇਲਸ ਨੂੰ ਮੰਨਦੇ ਆ ਵੀ ਹਾਂ ਤੁਸੀਂ ਆਇਲਸ ਕੀਤੀ ਆ, ਤੇ ਆਇਲਸ 'ਚੋਂ ਤੁਹਾਡੇ ਇੰਨੇ ਬੈਂਡ ਆਏ ਆ, ਤੇ ਅਸੀਂ ਤੁਹਾਨੂੰ ਰੱਖ ਲਾਂਗੇ ਜੀ, ਐਡਮਿਸ਼ਨ ਦੇ ਦੇਣੀ, ਤੁਸੀਂ ਆ ਜਾਓ। ਤੇ ਫਿਰ ਇੱਦਾਂ ਆ ਵੀ ਜਦੋਂ ਆਪਾਂ ਆਇਲਸ ਕਰਦੇ ਹਾਂ, ਤੇ ਅਸੀਂ ਫਿਰ ਕਾਲਜ ਹੀ ਉਹ ਵੇਖ ਲੈਂਦੇ ਹਾਂ ਵੀ ਜਿੱਥੇ ਆਇਲਸ ਨੂੰ ਮੰਨਿਆ ਜਾਂਦਾ ਹੋਵੇ, ਤਾਂ ਅਸੀਂ ਆਫਰ ਲੈਟਰ ਹੀ ਉਸ ਕਾਲਜ ਤੋਂ ਮੰਗਵਾਉਂਦੇ ਹਾਂ, ਠੀਕ ਆ। ਤਾਂ ਇਸ ਕਰਕੇ ਆਇਲਸ ਵੱਧ ਲੋਕ ਕਰ ਰਹੇ ਆ, ਕਿਉਂਕਿ ਆਇਲਸ ਇੱਕ ਇੱਦਾਂ ਦਾ ਟੈਸਟ ਹੈ ਜਿਹੜਾ ਮੋਸਟਲੀ ਖਾਸ ਕਰ ਕੈਨੇਡਾ ਵਿੱਚ ਤਾਂ ਮੰਨਿਆ ਜਾਂਦਾ, ਠੀਕ ਆ। ਤੇ ਹੁਣ ਅੱਛਾ, ਇਹ 'ਚ ਵੀ ਹੁਣ ਇੱਕ ਹੋਰ ਕਨਫਿਊਜ਼ਨ ਹੁੰਦੀ ਲੋਕਾਂ ਨੂੰ ਵੀ ਕੋਈ ਕਹਿੰਦਾ ਹੈ ਜੀ 5.5 ਬੈਂਡ ਆ ਜਾਂਦੇ ਕੈਨੇਡਾ ਜਾਇਆ ਜਾਊਗਾ, ਕੋਈ ਕਹਿੰਦਾ 6, ਕੋਈ ਕਹਿੰਦਾ 6.5, ਕੋਈ ਕਹੀ ਜਾਂਦਾ ਮੈਨੂੰ ਤਾਂ ਜੀ 7 ਇੰਚ ਚਾਹੀਦੇ ਆ। ਇਹ 'ਚ ਕੀ ਕਨਫਿਊਜ਼ਨ ਆ? ਇੱਦਾਂ ਨਹੀਂ ਹੁੰਦਾ। ਅਸਲ 'ਚ ਵੱਖ-ਵੱਖ ਯੂਨੀਵਰਸਿਟੀਆਂ ਨੇ, ਉਹਨਾਂ ਨੇ ਆਪਣੇ ਮਾਪਦੰਡ ਰੱਖੇ ਹੋਏ ਆ, ਠੀਕ ਆ।
ਕਿ ਇੱਕ ਯੂਨੀਵਰਸਿਟੀ ਮੰਨ ਲਓ ਕਹਿੰਦੀ ਆ ਵੀ ਹਾਂ ਜੇ ਤੂੰ ਆਇਲਸ ਕੀਤੀ ਆ ਤੇਰੇ 5.5 ਬੈਂਡ ਵੀ ਆ ਤੇ ਮੈਂ ਰੱਖ ਲਾਂਗੀ ਤੈਨੂੰ, ਤੇ ਤੁਸੀਂ ਉਹ 'ਚ ਆਪਣੀ ਫਾਈਲ ਲਾ ਸਕਦੇ ਆ। 5.5 ਤੇ ਕੋਈ ਯੂਨੀਵਰਸਿਟੀ ਕਹਿੰਦੀ ਆ ਜੀ ਇਹ ਤੁਹਾਡੇ 7 ਬੈਂਡ ਆਏ ਆ ਤਾਂ ਫੇਰ ਹੀ ਅਸੀਂ ਤੁਹਾਨੂੰ ਰੱਖਣਾ ਆ, ਨਹੀਂ ਤਾਂ ਅਸੀਂ ਐਡਮਿਸ਼ਨ ਨਹੀਂ ਦੇਣੀ। ਠੀਕ ਆ, ਤਾਂ ਫਿਰ ਉੱਥੇ ਦਾਖਲੇ ਲਈ ਤੁਹਾਨੂੰ 7 ਹੀ ਲੈਣੇ ਪੈਣਗੇ। ਸੋ ਐਡੀ ਕੋਈ ਗੱਲ ਨਹੀਂ ਹੁੰਦੀ, ਤੁਹਾਡੇ ਜਿੰਨੇ ਬੈਂਡ ਆ ਇੱਦਾਂ ਕਰ ਸਕਦੇ ਆ ਤੁਸੀਂ ਆਇਲਸ ਕੀਤੀ ਆ ਤਾਂ ਤੁਸੀਂ ਇਹੋ ਕਾਲਜ ਵੇਖਦੇ ਹੋ ਜਿੱਥੇ ਆਇਲਸ ਨੂੰ ਉਹ ਪ੍ਰਮਾਣ ਕਰਦੇ ਆ, ਤਾਂ ਫਿਰ ਤੁਸੀਂ ਵੇਖਦੇ ਹੋ ਵੀ ਉੱਥੇ ਕਿੰਨੇ ਬੈਂਡ ਚਾਹੀਦੇ ਆ। ਮੰਨ ਲਓ ਜੇ ਕੋਈ ਕਾਲਜ 6 ਮੰਗਦਾ ਆ ਤੇ ਹਨਾ, ਤੇ ਉਸ ਕਾਲਜ ਨੂੰ ਕੀ ਮਤਲਬ ਹੈ ਜਿੰਨੇ ਮਰਜ਼ੀ ਤੁਹਾਡੇ ਇਹੋ ਜਿਹੇ ਤੁਸੀਂ 6 ਲੈ ਲਿਆ ਤੇ ਉਹ ਤੁਹਾਨੂੰ ਦਾਖਲਾ ਦੇ ਦੇਣਗੇ, ਇੱਦਾਂ ਦੀ ਕੋਈ ਚੱਕਰ ਨਹੀਂ ਹੁੰਦੀ। ਸੋ ਲੋਕਾਂ ਦੇ ਗਲਤ ਨਹੀਂ ਹੋਣਾ ਵੀ ਮੈਨੂੰ ਇੰਨੇ ਹੀ ਬੈਂਡ ਚਾਹੀਦੇ ਜਾਂ ਓਨੇ ਹੀ, ਇਹ ਤੁਹਾਡੇ ਕਾਲਜ ਤੇ ਨਿਰਭਰ ਕਰਦਾ ਆ ਵੀ ਤੁਹਾਨੂੰ ਕਿੰਨੇ ਬੈਂਡਾਂ ਦੇ ਨਾਲ ਉਹ ਐਡਮਿਸ਼ਨ ਦਿੰਦਾ ਹੈ। ਠੀਕ ਆ, ਤੁਸੀਂ ਜਿਹੜਾ ਕਾਲਜ 'ਚ ਜਾਣਾ ਉਹ ਵੇਖੋ, ਉਸ ਤੋਂ ਬਾਅਦ 'ਚ ਉਹਦੇ ਹਿਸਾਬ ਨਾਲ ਵੇਖੋ ਤੁਸੀਂ ਆਇਲਸ ਕਰਨੀ, ਪੀਟੀ ਕਰਨੀ ਕਿ ਟੋਫਲ ਕਰਨੀ। ਠੀਕ ਆ, ਤੇ ਤੁਹਾਨੂੰ ਕਿੰਨੇ ਬੈਂਡ ਚਾਹੀਦੇ ਆ, ਤੇ ਜੇ ਤੁਹਾਡੇ ਬੈਂਡ ਆਏ ਹੋਏ ਆ ਤਾਂ ਫਿਰ ਕਈ ਵਾਰੀ ਇੱਦਾਂ ਹੋ ਜਾਂਦਾ ਕਿ ਫਾਈਲ ਹੀ ਉਸ ਕਾਲਜ ਲਈ ਲਾਈ ਜਾਂਦੀ ਆ ਵੀ ਜਿੱਥੇ ਉਹਨੇ ਬੈਂਡਾਂ ਦੇ ਨਾਲ ਤੁਹਾਨੂੰ ਉਹ ਦਾਖਲਾ ਦੇ ਸਕਣ। ਤਾਂ ਜਦੋਂ ਤੁਹਾਡਾ ਕਾਲਜ ਕਹਿੰਦੇ ਹੋਊਗੇ ਮੈਨੂੰ 6 ਬੈਂਡਾਂ ਨਾਲ ਜਾਂ 5.5 ਬੈਂਡਾਂ ਨਾਲ ਹੀ ਐਡਮਿਸ਼ਨ ਦੇ ਸਕਦਾ, ਮੇਰੇ ਤੋਂ ਵੱਧ ਮੈਨੂੰ ਨਹੀਂ ਚਾਹੀਦੇ, ਤੇ ਕੋਈ ਐਮਬੈਸੀ ਕਿਸੇ ਕੁਛ ਨਹੀਂ ਕਹਿਣਾ ਜੀ, ਤੁਹਾਨੂੰ ਵੀਜ਼ਾ ਤੁਹਾਡਾ ਮਿਲ ਜਾਣਾ ਆ। ਸੋ ਐਡੀ ਕੋਈ ਗੱਲ ਨਹੀਂ ਹੁੰਦੀ ਵੀ ਕਨਫਿਊਜ਼ ਹੋਣ ਦੀ ਲੋੜ ਨਹੀਂ, ਕੋਈ ਕਹਿੰਦਾ ਜੀ ਇੰਨੇ ਬੈਂਡ ਚਾਹੀਦੇ, ਕੋਈ ਕਹਿੰਦਾ ਜੀ ਓਨੇ, ਬਸ ਜਿੰਨੇ ਤੁਸੀਂ ਜਿਹੜੇ ਕਾਲਜ 'ਚ ਜਾਣਾ ਜਿੰਨੇ ਉਹ ਮੰਗਦੇ ਆ ਓਨੇ ਤੁਸੀਂ ਲੈਣ ਦੀ ਕੋਸ਼ਿਸ਼ ਕਰਨੀ ਆ ਜੀ। ਅੱਛਾ, ਹੁਣ ਇਸ ਤੋਂ ਬਾਅਦ ਇੱਕ ਹੋਰ ਗੱਲ ਮੈਂ ਦੱਸਣਾ ਚਾਹੂੰ। ਹੁਣ ਆਇਲਸ ਤਾਂ ਵੇਖ ਲਿਆ, ਆਇਲਸ ਬਾਰੇ ਜਾਣਕਾਰੀ ਲੈ ਲਈ ਵੀ ਇਹ ਬ੍ਰਿਟਿਸ਼ ਕੋਲੰਬੀਆ ਕੀ, ਕੈਂਬਰਿਜ ਯੂਨੀਵਰਸਿਟੀ ਕੀ ਆ, ਹਨਾ ਸਾਰਾ ਕੁਝ। ਤੇ ਹੁਣ ਆਇਲਸ ਵੀ ਅੱਗੋਂ ਦੋ ਤਰੀਕੇ ਦੀ ਹੋਗੀ, ਇੱਕ ਹੁੰਦੀ ਆ ਜੀ ਜਨਰਲ ਤੇ ਦੂਜੀ ਹੁੰਦੀ ਆ ਅਕੈਡਮਿਕ। ਹੁਣ ਜਨਰਲ ਤੇ ਅਕੈਡਮਿਕ 'ਚ ਕੀ ਫਰਕ ਆ? ਜਿਹੜੀ ਜਨਰਲ ਆਇਲਸ ਆ ਨਾ ਜੀ ਉਹ ਤੁਸੀਂ ਤਾਂ ਕਰਨੀ ਆ ਜੇ ਤਾਂ ਤੁਸੀਂ ਜਾਣਾ ਚਾਹੁੰਦੇ ਹੋ ਵਰਕ ਪਰਮਿਟ ਲਈ, ਵੀ ਤੁਸੀਂ ਜਾ ਕੇ ਕੈਨੇਡਾ ਕੰਮ ਕਰਨਾ ਆ, ਜਾਂ ਜਦੋਂ ਤੁਸੀਂ ਆਪਣੀ PR ਪਾਉਣੀ ਆ, ਤੁਸੀਂ PR ਲੈਣ ਲਈ ਤੁਹਾਨੂੰ ਜਨਰਲ ਵਾਲੀ ਆਇਲਸ ਕਰਨੀ ਪੈਂਦੀ ਆ, ਕਿਉਂਕਿ ਜਨਰਲ ਵਾਲੀ ਆਇਲਸ ਦੇ ਵਿੱਚ ਉਹ ਇਹ ਦਿੰਦੇ ਆ ਕਿ ਤੁਹਾਡਾ ਜ਼ਿਆਦਾਤਰ ਧਿਆਨ ਦਿੱਤਾ ਜਾਂਦਾ ਆਮ ਬੋਲ ਚਾਲ ਦਾ ਤਰੀਕਾ, ਕਿ ਤੁਸੀਂ ਵਿਚਰਦੇ ਕਿੱਦਾਂ ਹੋ ਲੋਕਾਂ 'ਚ। ਠੀਕ ਆ, ਤੇ ਜਿਹੜੀ ਅਕੈਡਮਿਕ ਆ ਉਹ ਤੁਸੀਂ ਤਾਂ ਕਰਨੀ ਹੁੰਦੀ ਜੇ ਤੁਸੀਂ ਪੜ੍ਹਨ ਲਈ ਜਾਣਾ ਚਾਹੁੰਦੇ ਹੋ ਦੂਜੇ ਦੇਸ਼ 'ਚ। ਠੀਕ ਆ, ਜੇ ਤੁਸੀਂ ਪੜ੍ਹਨ ਲਈ ਜਾਣਾ ਆ ਤਾਂ ਫਿਰ ਤੁਹਾਨੂੰ ਅਕੈਡਮਿਕ ਕਰਨੀ ਪਊਗੀ, ਜੇ ਤੁਸੀਂ ਕੰਮ ਕਰਨਾ ਆ ਜਾਂ PR ਲਾਉਣੀ ਆ ਤਾਂ ਫਿਰ ਤੁਸੀਂ ਜਨਰਲ ਆਇਲਸ ਕਰਨੀ ਆ। ਦੋਹਾਂ 'ਚ ਬਹੁਤਾ ਫਰਕ ਕੋਈ ਨਹੀਂ ਆ ਜੀ, ਸੇਮ ਹੀ ਤਰੀਕੇ ਦੀਆਂ ਹੁੰਦੀਆਂ ਆ। ਤੇ ਬਸ ਜਨਰਲ ਦਾ ਜਿਹੜਾ ਰਾਈਟਿੰਗ ਟਾਸਕ 2 ਆ ਉਹ ਥੋੜ੍ਹਾ ਵੱਖਰਾ ਹੁੰਦਾ ਆ ਜੀ ਅਕੈਡਮਿਕ ਦੇ ਨਾਲੋਂ, ਬਾਕੀ ਇਹਨਾਂ 'ਚ ਕੋਈ ਫਰਕ ਨਹੀਂ ਆ, ਐਡੀ ਘਬਰਾਉਣ ਵਾਲੀ ਕੋਈ ਗੱਲ ਨਹੀਂ ਆ, ਦੋਹੇ ਆਲਮੋਸਟ ਇੱਕੋ ਜਿਹੀਆਂ ਹੀ ਹੁੰਦੀਆਂ ਆ। ਤਾਂ ਮੈਨੂੰ ਉਮੀਦ ਆ ਅੱਜ ਦੀ ਜਾਣਕਾਰੀ ਤੁਹਾਡੇ ਲਈ ਬਹੁਤ ਰਹੀ ਹੋਊਗੀ। ਅਗਲੀ ਵੀਡੀਓ 'ਚ ਅਸੀਂ ਡਿਸਕਸ ਕਰਾਂਗੇ ਵੀ ਆਇਲਸ ਦੇ ਕਿੰਨੇ ਭਾਗ ਆ, ਕਿਹੜੇ ਕਿਹੜੇ ਮੋਡਿਊਲਸ 'ਚ ਉਹਨੂੰ ਵੰਡਿਆ ਗਿਆ ਆ, ਤੇ ਉਹਨਾਂ ਨੂੰ ਕਿੱਦਾਂ ਕਿੱਦਾਂ ਕਰਨਾ ਆ, ਉਹ ਸਾਰੀ ਗੱਲ ਮੈਂ ਅਗਲੀ ਵੀਡੀਓ 'ਚ ਤੁਹਾਡੇ ਨਾਲ ਡਿਸਕਸ ਕਰੂੰ। ਮੈਨੂੰ ਉਮੀਦ ਆ ਵੀ ਅੱਜ ਦੀ ਇਹ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ। ਜੇ ਪਸੰਦ ਆਈ ਆ ਤਾਂ ਜੀ ਸਬਸਕ੍ਰਾਈਬ ਕਰੋ, ਲਾਈਕ ਕਰੋ, ਤੇ ਕੋਈ ਵੀ ਤੁਹਾਨੂੰ ਕੁਝ ਕਹਿਣਾ ਚਾਹੁੰਦੇ ਹੋ, ਕੋਈ ਸੁਝਾਅ ਆ ਤੁਹਾਡੇ, ਤੇ ਮੈਨੂੰ ਕਮੈਂਟਾਂ ਦੇ ਵਿੱਚ ਤੁਸੀਂ ਦੱਸ ਸਕਦੇ ਹੋ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।